ਇੱਕ ਸ਼ੇਰ ਯਾਦ ਆ ਗਿਆ। ਓ ਬੇ ਫੁੱਲ ਨੂੰ ਵੇਖੀਏ ਬਾਗ ਅੰਦਰ ਨਾ ਦੇਖੀਏ, ਹੱਥ ਵਿੱਚ ਖੋਏ ਹੋਏ ਬੰਦਾ ਵੇਖਣਾ ਹੋਵੇ ਤੇ ਆਜ਼ਾਦ ਵੇਖੋ, ਨਾ ਵੇਖੀਏ ਕੈਦ ਵਿੱਚ ਹੋਏ ਹੋਏ ਨੂੰ। ਹੋ ਵਾਰ ਸਵਾਰ ਤਲਵਾਰ ਕਿਸੇ ਜੀਵ ਦੇ ਨੂੰ, ਵਾਰ ਸਵਾਰ ਤਲਵਾਰ ਕਿਸੇ ਜੀਵ ਦੇ ਨੂੰ, ਨਾ ਇਸ਼ਕ ਦੇ ਹੋਏ ਹੋਏ ਨੂੰ। ਮੀਆਂ ਸਾਹਿਬ ਫਰਮਾਉਂਦੇ ਨੇ ਕੌਣ ਸ਼ਹਿਜ਼ਾਦਾ ਸਾਹਿਬ ਮੰਨੂ, ਪਰੀ ਦੇ ਨਾਲ ਗੱਲਾਂ ਕਰਦਾ ਕਿਵੇਂ ਭਾਈ ਅੱਲਾ ਦਿੱਤਿਆ ਕਿੰਗ ਵਾਲਿਆ ਕਰਦਾ ਉਹ। ਰਤੋਂ ਬਾਰੇ ਬਾਰੇ ਦੋ ਆਸ ਉਸਾਸ
ਅੱਖ ਚਲਾ ਕੇ ਜੀਵਨ ਤੂੰ ਆਈ ਅੱਖ ਤੋਤੇ ਕਿਤਨੀ ਵਾਰੀ ਪਾਣੀ ਵਿੱਚ ਹੋਏ ਕਿਤਨੀ ਵਾਰੀ
ਰੁੜਦਾ ਬੱਲੇ ਦਾ ਰਹਿਮਤ ਵਾਲ ਬਜਾਇਓ ਯਾਰਾ ਸੁਣੇ ਟਿੱਲੇ ਪਰ ਬੈਠਾ ਯਾਰਾ ਸੁਣੇ ਨੋ ਟਿੱਲੇ ਪਰ ਬੈਠਾ ਜੋ ਆਪਤ ਜਾ ਖੜੀਆ ਅਜਲ ਚੇਤ ਹਵਾ ਉੱਡਦਾ ਫਿਰ ਨਦੀ ਦੇ ਵਿੱਚ ਨਿਕਲ ਦੇ ਰਾਤੀ ਬਾਹਰ ਨਿਕਲ ਕੇ ਉਸ ਜਾਈ ਪੁੱਜਿਓ ਸੰਗੀ ਮਾਰੇ ਆਪ ਚਾਹੋ ਤੂੰ ਚੱਲ ਕੇ ਮਾਰੇ ਗਏ ਉਹ ਤਮਾਮੀਓ ਤੇ ਔਰ ਮੇਰੇ ਅਮਰਾ ਮੈਂ ਪਾਰੀ ਵਿੱਚ ਰੱਖਿਆ ਰਾਤ ਅਦਾਈ ਫਿਰ ਜੋ ਬਾਸ਼ਕ ਨਾਗ ਪਹਾੜੂ ਫਿਰ ਜੋ ਬਾਸ਼ਕ ਮੈਂ ਨਾਗ ਪਹਾੜੂ ਪਾਣੀ ਉੱਤੇ ਆਇਆ ਤੂੰ ਮੁਸਦਾ ਪਰ ਮੈਂ ਚੜਿਆ ਉੱਤੇ ਫਿਰ ਵੀ ਰੱਬ ਬਚਾ ਫਿਰ ਜੋ ਉਹ ਤੂੰ ਕੀੜੇ ਨਿਕਲੇ ਵੱਡੇ ਖਾਉਣ ਆਉਣੇ ਮੈਂ ਬਚਿਆ ਇੱਕ ਵਾਰੀ ਔਰ ਜਨਾਵਰ ਉਹ ਕੀੜੇ ਤੂੰ ਜੰਗਲ ਚੋਂ ਜੁਲਾਈ ਉਸੀ ਵੀ ਰੱਬ ਸਾਬਤ ਰੱਖਿਆ ਉਸੀ ਵੀ ਰੰਗ ਸਾਬਤ ਰੱਖਿਆ ਸੇਕਣਾ ਲੱਗਾਈ ਮਾਵਾ ਫੇਰ ਬੁਲਾਈ ਉਹ ਸ਼ੇਰਾ ਅੰਦਰ ਆ ਜੰਗਲ ਦਾ ਅਰ ਸੱਪੂ ਅਰ ਸ਼ੇਰੂ ਕਿਤਨੇ ਜਾਈਓ ਮਾਰਨ ਵਾਲੇ ਕਿਤਨੇ ਮਿਲੇ ਪਖੇਰੂ
ਫਿਰ ਇੱਕ ਜੋ ਵਾਸਾ ਆਇਆ ਕਰਮ ਮਿਸਲ ਕਰ ਬਲ ਪਾਣੀ ਛਾਣਾ ਲੱਭੇ ਲੋੜੀ ਪਾਣ ਸੱਚੀ ਦੇ ਫਲ ਜ਼ਾਲਮ ਭੁੱਖ ਮਈ ਪਿਆਸ ਤਾਲਾ ਜਾਨ ਲੱਭਾ ਪਰ ਆਈ ਨਾ ਮਰਾ ਨਾ ਜੀਵਾ ਪਿਆਸਾ ਤੰਗ ਪਿਓ ਤੂੰ ਮੁੱਖ ਜਾਈ ਨਾ ਕੋਈ ਬਸ ਨਾ ਬੁੱਝ ਤੂੰ ਸਾਡੀ ਨਾ ਕੋਈ ਦੱਸ ਨਾ ਪੁੱਜੋ ਤੂੰ ਸਾਡੀ ਨਾ ਸਮਝੇ ਕੋਈ ਪਾਵਾਂ ਸਾਵਾਂ ਖਾਕ ਟਾਰੀ ਉਮਰ ਲਗਾ ਤੂੰ ਜਾਂ ਹੋਇਆ ਪੇਲਾ ਸਾ ਚਲਾ ਦਾ ਫਰਮਾਦਾ ਉੱਥ ਵੀ ਖੁਦਾ ਨੇ ਕਰਮ ਕੀਤਾ ਤੇ ਬਚਾ ਲਿਆ ਕਿਵੇਂ ਉਥੋਂ ਵੀ ਰੱਬ ਨੂੰ ਰੱਖ ਲਿਆ ਸੀ ਆਸ ਮਿਲਣ ਦੀ ਲਾਲਾ ਕਿਵੇਂ ਆਤਮਾਨ ਪਲਾਇਆ ਉਹ ਪਾਣੀ ਆਦਮ ਇਸ ਪੜਾ ਕੇ ਫਿਰ ਮਲਕਾ ਦੀ ਉਹ ਕਹਿਦੇ ਵਾਲੇ ਕੋਟ ਅੰਦਰ ਵੱਜ ਬਣੀ ਕਾਦਰ ਪਾਕ ਦਿੱਤੀ ਸੀ ਕੁਵਤ ਨਾਲ ਜਿਵੇਂ ਦੇ ਮਿਲ ਤੂੰ ਜੇ ਸਜਣਾ ਤੂੰ ਹੋਇਆ ਤੇਰਾ
ਦਾ ਜਗਤ ਜੀਵਨ ਬਾਕੀ ਦਿਵਾਨਾ ਅਰਥ ਕਰਦਾ ਤੂੰ ਮੁਕਾ ਜਿਵੇਂ ਸਾਥੀਓ ਤੂੰ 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 ਮੁਕਾ ਜਿ ਹੋਇਆ ਤਾਂ ਦਿਵਾਂ ਤੂੰ ਤੁਸੀਂ ਭਲੇ ਉਹ ਭਲੀ ਸ਼ਾਲਾ ਜਗ ਜਗ ਜੀ ਤੂੰ ਨਾ ਕਿਸ ਇਸ਼ਕ ਬੰਦੇ ਦਾ ਤੈਨੂੰ ਨਾ ਕਿਸ ਇਸ਼ਕ ਬੰਦੇ ਦਾ ਤੈਨੂੰ ਜਰਾ ਪਸੰਦ ਨਾ ਆਇਆ ਗੇਤ ਬਾਰਾ ਨਾਮ ਕਰਾਇਆ ਦੇਵ ਪਾਵੇ ਕੌਣ ਬਣਾਵੇ ਆਵੇ ਅਸਾਂ ਜਿਹਾ ਤੇ ਮੈਨੂੰ ਲੱਗਣ ਸੀ ਤੈਨੂੰ ਸੁਣ ਪਿਆਵੇ ਉਹ ਜਿਹਾ ਉਹ ਰੱਬ ਬਣਾਇਆ ਚੰਗਾ ਕੌਣ ਮੁਹਾਤਬ ਕਰਕੇ ਖੁਦਾ ਦੀ ਰਾਤ ਪਾਕ ਨਾਲ ਅਰਜ਼ੂ ਕਰਦੇ ਨੇ ਉਹ ਦਾਤ ਰਾਜੋ ਪਹਿਲੇ ਨਾ ਜਾਹਾ ਨਾਤ ਰਾਜੋ ਬੋਲੇ ਨਾ ਜਾਹਾ ਲਿਖਿਆ ਵਿੱਚ ਵੇ ਨਸੀਬੋ ਲਿਖਿਆ ਵਿੱਚ ਵੇ ਨਸੀਬੋ ਮੇਰੇ ਪਰਵਾਹ ਦੇ ਨਾਲ ਮੁਹੰਮਦ ਦੋਨਾਂ ਯਸਾਂ ਗਰੀਬ ਆਵਣ ਮੇਰਾ ਯਾਰੀ ਕਾਰਨ ਤੇਰੀ ਜਿਸ ਕਮਰਾ ਉਹ ਸੁਣਦਾ ਉਹ ਨਾਈ ਇਸ ਦੀ ਕਬਰ ਪਦੇਰੀ
ਗੁਜ਼ਾਰੀ ਯਾਰੀ ਅੰਦਰ ਉਮਰ ਗੁਜ਼ਾਰੀ ਵੇਖ ਲਈ ਕੁਵਾਰੀ ਅੱਖੀਓ ਤੈਨੂੰ ਦਿੱਤਾ ਔਰ ਨਾ ਵੇਖਣ ਦਰਸ਼ਨ ਲੈ ਕੇ ਉਹ ਜਾਨ ਬਚੂਨੀ ਉਮੀਏ ਆਸਿਆ ਮਾਮਲਾਰੀ ਤੇਰੇ ਕੋਲ ਮੁਹੰਮਦ ਬਖਸ਼ਾ ਮਰ ਸਕਾ ਵੇ ਗੁਟਾਰੀ ਆਖਰ ਤੀਕ ਮਾਂ ਟੁੱਟ ਸੀ ਤਾਂ ਵੀ ਇਸ਼ਕ ਮੇਰੇ ਗਰਦਨ ਖੂਨ ਜੋ ਰੱਬ ਸੱਚਾ ਹੋਏ ਕਾਜ਼ੀਓ ਸੀ ਆਪ ਅਦਾਲਤ ਕਰਦੀ ਉਸ ਦਿਨ ਉੱਠਿਓ ਤੇਰਾ ਲੜ ਮੇਰਾ ਹੋਏ ਤਦ ਦਰ ਸੀ ਜਮਲ ਜਹਾਦ ਸੁਣੇ ਗਾਏ ਕਿੱਸਾ ਇਸ਼ਕਿਓ ਦੇ ਗਾਉ ਸਾਦਤ ਸ਼ੈਨ ਸ਼ਾਵੇ ਅਦਾਲਤ ਵਾਲਾ ਕਰਸੀ ਜਾਇਆ ਪਿਆ ਅਦਾਲਤ ਇਸ ਦੁਨੀਆ ਪਰ ਵਿਚਾਰ ਜਿਆੜੇ ਕੋਈ ਅੱਤ ਅੱਖ ਦੋਵਾਂ ਤੀਲੀ ਕੋਈ ਅੱਖੀ ਕੋਈ ਦੋਵਾਂ ਤੀਲੀ ਉਸ ਜਹਾਦ ਅਤਾ ਦੀਓ ਯਾਰੀ ਅੱਲਾ ਪਾ ਦੇ ਕਟਾਰੀ ਮਾਰਨੇ ਉੱਤੇ ਆਉਂਗਾ ਸਾਪਰੀ ਨੇ ਵੇ ਮਾਲਮ ਕੀਤਾ ਏ ਮੋਇਆ ਕੇ ਮੋਇਆ ਵਾਲ ਉਹਦਾ ਨੁਕਸਾਨ ਜਿਹੋਇਆ ਵਾਲ ਉਹਦਾ ਨੁਕਸਾਨ ਜਿਹੋਇਆ ਜਾਨ ਮੇਰੀ ਉਹ ਟੁੱਟ ਜਾਊਗਾ ਤੀਲੀ ਮੇਰੇ ਕਾਰਨ ਮੈਂ ਚਾਰ ਕਦੀਏ ਆਇਆ ਉਹ ਗਏ ਉਦਾਸੀ ਹੋ ਦਾਲਮ ਇਸ਼ਕ ਮੇਰੇ ਤੱਕ ਆਉਂਦਾ ਦਾਲਮ ਇਸ਼ਕ ਮੇਰੇ ਤੱਕ ਆਉਂਦਾ ਮੱਦੇ ਕਟਾਰੀ ਉਹ ਖਾਊਗਾ ਤੀਲੀ ਆਸ਼ਕ ਬਾਜ ਮੁਹੰਮਦ ਬਖਸ਼ਾ ਕੀ ਕਰ ਉਸ ਸਵਾਸੀ ਮੋਇਆ ਤੂੰ ਵੇ ਮੇਰੇ
ਜਗਦੂਸ਼ ਕਲ ਮੇਰਾ ਛਾਪਰੀ ਮਾਲਮ ਕੀਤਾ ਏ ਜਾਰੀ ਪਤ ਰੂਏ ਜਮੀਲ ਤੇਸ ਤੇ ਜਿਆ ਨਾ ਕੋਈ ਦੂਜਾ ਆਸ਼ਕ ਇਸ਼ਕ ਮੁਹੱਬਤ ਵਈ ਮੇਰੀ ਅੰਦਰ ਸਾਧਕ ਮਰਦ ਪੱਲੇ ਮੇਰਾ ਐਸਾ ਸੋਨਾ ਯਾਰ ਹੋਇਆ ਤੂੰ ਕੈਸੀਆ ਜਗ ਤੇਰਾ ਛਾਪਰੀ ਨੇ ਮੈ ਨਾਲ ਸ਼ਤਾਬੀ ਨਾਲ ਸ਼ਤਾਬੀ ਛਾਪਰੀ ਨੇ ਨਾਲ ਸ਼ਤਾਬੀ ਅੱਥੂ ਖੰਜਰ ਪੜਿਆ ਕਹਿਣ ਲੱਗੀ ਉਹ ਸ਼ਹਿਜ਼ਾਦੇ ਤਾਈ ਗੱਲ ਸੁਣਿਓ ਲਿਖੜੇਰਾ ਸਾਧਨਾ ਲੋਵੇ ਬੜੀ ਸਾਧਾ ਦੇ ਨਾਲ ਗੱਲ ਕਰਦੀ ਉਹ ਜਿਸ ਝਗੜੇ ਦਾ ਹੋਵੇ ਸਾਧਨਾ ਲੋਵੇ ਕਸਮੂ ਸੱਚਾ ਕਰਦਾ ਕਸਮੂ ਸੱਚਾ ਕਰਦਾ ਕਰ ਤੂੰ ਕਸਮ ਯਕੀਨ ਲਿਆਵਾ ਖੂਨ ਕਰੇ ਕਿਉਂ ਸਰਦਾ ਮੈਂ ਮਾਲਮ ਲੋਵੇ ਕਸਮੂ ਦਾਨਸ਼ਮ ਮੁਸਲਮਾਨ ਯਕੀਨ ਮੈਂ ਆਵਣ ਕਰਨ ਚੱਕੂ ਸੌਗ ਹੋ ਜੇ ਕੋਈ ਕੁੜੀ ਮੈਂ ਕਸਮ ਉਠਾਵੇ ਸੋ ਇਮਾਨ ਕਸਮ ਕਰਾ ਜੋ ਉਹ ਮੰਨੇ ਨਾ ਆਈ ਦਿਨ ਉਹਦਾ ਵੀ ਦੇ ਜਾਂਦਾ ਆਦਮੀਆਂ ਤੇ ਉਹ ਜਿੰਨਾ ਸਭ ਨੂੰ ਆਦਮੀਆਂ ਨੂੰ ਤੇ ਜਿੰਨਾ ਨੂੰ ਵੀ ਖਜ਼ਾਨਾ ਇੱਕੋ ਹੀ ਹੈ ਆਦਮੀਆਂ ਤੇ ਉਹ ਜਿੰਨਾ ਸਭ ਨੂੰ ਦਿਲ ਇਮਾਨ ਖਦਾਉਂਗਾ ਜੋ ਆਰੇ ਸੋ ਮਖਾਰਿਆ ਬੇਸ਼ਾ ਅੰਦਰ ਦੋਵਾਂ ਵਿੱਚ ਜਹਾਨ ਜੇ ਤੂੰ ਸੱਚ ਉਹ ਦਿਲੇ ਵਿੱਚ ਆਈਓ ਜੇ ਕੁਝ ਕਹੇ ਉਹ ਜਬਾਉਂਗਾ ਨੂੰ ਕਰਕੇ ਕਸਮ ਮਨਾ ਮੁਲ ਮੇਰਾ ਅਮਰ ਨਾ ਮੈਂ ਕਿਉਂ ਜਾਣੂ ਹੋਰ ਜੇ ਤੂੰ ਸੱਚਾ ਹੋਵੇ ਆਸ਼ਿਕ ਨਿਕਲੇ ਜੇ ਤੂੰ ਸੱਚਾ ਹੋਵੇ ਆਸ਼ਿਕ ਨਿਕਲੇ ਤਾਂ ਮੈਨੂੰ ਵੀ ਉਹ ਪਾਉਣਾ ਵੇ ਮੋਰਾ ਓਰਾ
ਤਾਂ ਮੇਰੇ ਦਿਲ ਦਾ ਮੇਰੇ ਕੋਈ ਸ਼ਰਤ ਸ਼ਕਤੀ ਨਾ ਆਈ ਮਰਨਾ ਖਾ ਕਟਾਵਾ ਕਰਕੇ ਦਿੱਤੀ ਉਹ ਕਰਮ ਕੰਮ ਲੈ ਸੇ ਬਦਲੀਆਂ ਛੁਰੀ ਮਾਰਾ ਤੇਰੇ ਵੀ ਜੋ ਹੈ ਸੁਰਮਾ ਮੇਰੇ।